Good morning, students. Today we are going to start our chapter number 3, Politics of Planned Development. In this chapter, we will study about the development of the country with the help of plannings. How we planned for the development of the country. As the global demand for steel increases, Odisha, which has one of the largest reserves of the untapped iron ore in the country, is being seen as an important investment destination. ਉੜੀਸਾ ਦੇ ਵਿੱਚ ਆਇਰਨ ਜਿਹੜਾ ਸਭ ਤੋਂ ਵੱਧ ਪਾਇਆ ਜਾਂਦਾ ਸੀਗਾ, ਤਾਂ ਉੱਥੇ ਇਹ ਜ਼ਰੂਰੀ ਸਮਝਿਆ ਗਿਆ ਕਿ ਇਨਵੈਸਟਮੈਂਟ ਹੈ ਜਿਹੜੀ ਕੀਤੀ ਜਾਵੇ. The state government hopes to cash in on this unprecedented demand for iron ore and has signed memorandum of the understanding MOU with both international and the domestic steel maker. ਤਾਂ ਸਟੇਟ ਗਵਰਨਮੈਂਟ ਨੇ ਇੱਥੇ ਇਨਵੈਸਟਮੈਂਟ ਕਰਨ ਦੇ ਲਈ ਇੱਕ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਹੈ ਜਿਹੜਾ ਉਹ ਸਾਈਨ ਕੀਤਾ ਗਿਆ ਸੀ. ਇਨਵੈਸਟਮੈਂਟ ਕਰਨ ਬਾਰੇ ਇੱਥੇ ਸੋਚਿਆ ਸੀਗਾ ਤਾਂ ਕਿ ਡੋਮੈਸਟਿਕ ਸਟੀਲ ਮੇਕਰਸ ਜਿਹੜੀਆਂ ਉਹਨਾਂ ਦੇ ਨਾਲ ਅਤੇ ਇੰਟਰਨੈਸ਼ਨਲ ਲੈਵਲ 'ਤੇ ਉਹਨਾਂ ਨੇ ਮੈਮੋਰੈਂਡਮ ਹੈ ਜਿਹੜਾ ਇਹ ਸਾਈਨ ਕੀਤਾ ਸੀਗਾ, ਜਿਸ ਦੇ ਨਾਲ ਉਹ ਇੰਡਸਟਰੀਜ਼ ਵਗੈਰਾ ਨੇ ਜਿਹੜੀਆਂ ਇਹ ਲਗਾ ਸਕਣ. ਸਟੀਲ ਇੰਡਸਟਰੀਜ਼ ਨੇ ਭਾਵੇਂ ਉਹ ਆਇਰਨ ਇੰਡਸਟਰੀਜ਼ ਨੇਗੀਆਂ. The government believes that this would bring in necessary capital investment and provide a lot of employment opportunities. Government thought that these would provide ਮੋਸਟ ਐਮਪਲੋਇਮੈਂਟ ਅਪੋਰਚੁਨਿਟੀਜ਼, ਅਤੇ ਕਿ ਜੇ ਅਸੀਂ ਇੱਥੇ ਇਨਵੈਸਟਮੈਂਟ ਕਰਦੇ ਹਾਂ ਤਾਂ ਇਹਦੇ ਨਾਲ ਇੰਪਲੋਇਮੈਂਟ ਅਪੋਰਚੁਨਿਟੀਜ਼ ਨੇ ਜਿਹੜੀਆਂ ਉਹ ਵੀ ਪ੍ਰੋਵਾਈਡ ਹੋਣਗੀਆਂ. ਲੋਕਾਂ ਨੂੰ ਬਹੁਤ ਵੱਧ ਤੋਂ ਵੱਧ ਰੁਜ਼ਗਾਰ ਹੈ ਜਿਹੜਾ ਉਹ ਮਿਲੂਗਾ. ਆਇਰਨ ਓਰ ਰਿਸੋਰਸਿਸ ਲਾਈ ਇਨ ਸਮ ਆਫ ਦ ਮੋਸਟ ਅੰਡਰ ਡਿਵੈਲਪਡ ਐਂਡ ਪ੍ਰੀਡੋਮੀਨੈਂਟਲੀ ਟਰਾਈਬਲ ਡਿਸਟ੍ਰਿਕਟਸ ਆਫ ਦ ਸਟੇਟ. ਇਹ ਆਇਰਨ ਰਿਸੋਰਸ ਸੀ ਜਿਹੜੇ ਆਇਰਨ ਓਰਜ਼ ਸੀ ਜਿਹੜੀਆਂ ਤਕਰੀਬਨ ਪਾਈਆਂ ਜਾਂਦੀਆਂ ਸੀਗੀਆਂ ਅੰਡਰ ਡਿਵੈਲਪਡ ਏਰੀਆਜ਼ ਦੇ ਵਿੱਚ ਜਾਂ ਫਿਰ ਟਰਾਈਬਲ ਏਰੀਆਜ਼ ਦੇ ਵਿੱਚ, ਜਿੱਥੇ ਟਰਾਈਬਲ ਆਦੀਵਾਸੀ ਲੋਕ ਰਹਿੰਦੇ ਸੀ. ਟਰਾਈਬਲ ਪਾਪੂਲੇਸ਼ਨ ਫੀਅਰਸ ਦੈਟ ਦ ਸਿਟਿੰਗ ਅਪ ਆਫ ਦ ਇੰਡਸਟਰੀਜ਼ ਵੁੱਡ ਮੀਨ ਦ ਡਿਸਪਲੇਸਮੈਂਟ ਆਫ ਦੇਅਰ ਹੋਮ ਐਂਡ ਲਾਈਵਲੀਹੁੱਡ. ਦ pollute the environmentalists fear that mining and industry would pollute the environment. ਤਾਂ ਇਹਦੇ ਨਾਲ ਟਰਾਈਬਲ ਲੋਕਾਂ ਨੂੰ ਲੱਗਿਆ ਵੀ ਸਾਡਾ ਜਿਹੜਾ ਹੋਮ ਹੈ ਜਿਹੜੇ ਉਹ ਵੀ ਇੱਥੋਂ ਸਾਨੂੰ ਹੋਮਲੈਸ ਕਰ ਦਿੱਤਾ ਜਾਊਗਾ, ਸਾਡੀ ਲਾਈਵਲੀਹੁੱਡ 'ਤੇ ਇਫੈਕਟ ਪਊਗਾ, ਸਾਡੇ ਹੋਮਸ ਦੀ ਡਿਸਪਲੇਸਮੈਂਟ ਕੀਤੀ ਜਾਊਗੀ. ਦੈਨ ਇਨਵਾਇਰਨਮੈਂਟਲਿਸਟਸ ਨੇ ਜਿਹੜੇ ਉਹਨਾਂ ਦਾ ਫੀਅਰ ਸੀਗਾ ਦੈਟ ਦਿਸ ਵੁੱਡ ਪਲਿਊਟ ਦਾ ਇਨਵਾਇਰਨਮੈਂਟ. The mining and industries would pollute the environment. The central government feels that if the industry is not allowed, it would set a bad example and discourage investments in the country. ਗਵਰਨਮੈਂਟ ਸੀ ਜਿਹੜੀ ਉਸ ਨੂੰ ਇਹ ਡਰ ਸੀਗਾ ਕਿ ਜੇ ਅਸੀਂ ਕਿਤੇ ਸੈਟਅਪ ਨਹੀਂ ਕਰਦੇ ਇੰਡਸਟਰੀਜ਼, ਇਸ ਦੇ ਨਾਲ ਜੋ ਕੰਟਰੀ ਦੀ ਇਨਵੈਸਟਮੈਂਟ ਆ ਉਹ ਡਿਸਕਰੇਜ ਹੋਊਗੀ, ਇਹਦੇ ਨਾਲ ਡਿਵੈਲਪਮੈਂਟ 'ਤੇ ਇਫੈਕਟ ਪਊ ਕੰਟਰੀ ਦੀ. ਬਟ ਜਿਹੜੇ ਟਰਾਈਬਲ ਲੋਕ ਨੇ ਉਹਨਾਂ ਨੇ ਇਸ ਦੇ ਖਿਲਾਫ ਜਿਹੜਾ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹਨਾਂ ਦੀ ਲਾਈਵਲੀਹੁੱਡ 'ਤੇ ਹੋਮਲੈਸ ਉਹਨਾਂ ਨੂੰ ਕੀਤਾ ਜਾ ਰਿਹਾ ਸੀ. Odisha villagers protest against POSCO plant ਜੋ ਇਹ ਮਤਲਬ ਲਗਾਏ ਜਾ ਰਹੀਆਂ ਸੀ ਇੰਡਸਟਰੀਜ਼, ਉਹਨਾਂ ਨੇ ਇਹਨਾਂ ਦੇ ਖਿਲਾਫ ਪ੍ਰੋਟੈਸਟ ਕੀਤਾ ਸੀਗਾ. ਭੁਵਨੇਸ਼ਵਰ ਪੀਪਲ ਫੇਸਿੰਗ ਡਿਸਪਲੇਸਮੈਂਟ ਬਾਈ ਦ ਪ੍ਰੋਪੋਜ਼ਡ POSCO India steel plant in the Jagatsinghpur district staged a demonstration outside the Korean company's office here on Thursday. ਤਾਂ ਉਹਨਾਂ ਨੇ ਇਸ ਦਾ ਪ੍ਰੋਟੈਸਟ ਕੀਤਾ ਸੀ ਜੋ ਇਹ ਸਟੀਲ ਪਲਾਂਟ ਲਗਾਇਆ ਜਾ ਰਿਹਾ ਸੀ. They were demanding cancellation of the memorandum of understanding signed between the company and the Odisha government 1 year ago. This memorandum of understanding MOU was signed between the company and the Odisha government, and they demand that this would be cancelled. ਇਹ ਕੈਂਸਲ ਕੀਤਾ ਜਾਵੇ, ਇਹਦੀ ਕੈਂਸਲੇਸ਼ਨ ਹੈ ਜਿਹੜੀ ਉਹ ਕੀਤੀ ਜਾਵੇ ਇਸ ਮੈਮੋਰੈਂਡਮ ਦੀ ਜਿਹੜਾ ਸਾਈਨ ਕੀਤਾ. More than 100 men and women from the Gram Panchayats of the Dhinka, Nuagaon and the Gadkojanga tried to enter the office premises, but the police prevented them. Near about 100 men and women from different panchayat members, Gram Panchayats, they tried to enter the office. But it prevented by the police. Raising slogans, and the protesting said the company should not be allowed to set up its plant at the cost of their lives and livelihood. ਉਹਨਾਂ ਨੇ ਕਿਹਾ ਵੀ ਉਹਨਾਂ ਦੀ ਲਾਈਫ ਅਤੇ ਲਾਈਵਲੀਹੁੱਡ ਨੂੰ ਇਫੈਕਟ ਕਰਨ ਵਾਲਾ ਜੋ ਪਲਾਂਟ ਹੈ ਇਹਨੂੰ ਅਸੀਂ ਕਦੇ ਵੀ ਅਲਾਓ ਨਹੀਂ ਕਰਾਂਗੇ ਕਿ ਇਹ ਲਗਾਇਆ ਜਾਵੇ.
The demonstration was organized by the Rashtriya Yuva Sangathan and the ਨਵ ਨਿਰਮਾਣ ਸਮਿਤੀ। ਇਸ ਨੂੰ ਜੋ ਡੈਮੋਸਟ੍ਰੇਸ਼ਨ ਨੂੰ ਔਰਗੇਨਾਈਜ਼ ਕਰ ਰਹੇ ਸੀਗੇ ਉਹ ਰਾਸ਼ਟਰੀ ਯੁਵਾ ਸੰਗਠਨ ਵਾਲੇ ਸੀ ਔਰ ਨਵ ਨਿਰਮਾਣ ਸਮਿਤੀ ਵਾਲੇ ਸੀਗੇ। ਦੈਨ ਨੈਕਸਟ ਪੁਆਇੰਟ ਇਜ਼ ਪੋਲੀਟੀਕਲ ਕੰਟੈਸਟੇਸ਼ਨ ਕਿ ਇਹਦੇ ਵਿੱਚ ਪੋਲੀਟੀਕਲ ਵਿਊ ਹੈਗਾ ਜੋ ਇਹ ਡਿਵੈਲਪਮੈਂਟ ਪਲੈਨਿੰਗਸ ਕੀਤੀਆਂ ਜਾਂਦੀਆਂ ਨੇਗੀਆਂ ਇਹਦੇ ਵਿੱਚ ਪੋਲੀਟਿਕਸ ਹੈ ਜਿਹੜੀ ਉਹ ਇਨਵੋਲਵ ਹੁੰਦੀ ਹੈ। ਦਿਸ ਕੁਐਸਚਨ ਕੈਨ ਨਾਟ ਬੀ ਆਨਸਰਡ ਬਾਈ ਐਨ ਐਕਸਪਰਟ। decisions of this kind involve weighing in the interests of one social group against another, present generation against the future generation। ਸਾਰਾ ਕੁਛ ਦੇਖਿਆ ਜਾਂਦਾ ਹੈਗਾ ਕਿ ਸੋਸ਼ਲ ਗਰੁੱਪਸ ਨੇ ਜਿਹੜੇ ਉਹਨਾਂ ਦੇ ਕਿਵੇਂ ਇੰਟਰਸਟ ਨੇ ਕਿਹੜੇ ਕਿਹੜੇ ਇੰਟਰਸਟਸ ਨੇ ਫਿਊਚਰ ਅਤੇ ਪ੍ਰੈਜੈਂਟ ਜਨਰੇਸ਼ਨ ਨੂੰ ਦੇਖਦੇ ਹੋਏ। ਇਨ ਡੈਮੋਕ੍ਰੇਸੀ ਸੱਚ ਮੇਜਰ ਡਿਸੀਜ਼ਨ ਸ਼ੁੱਡ ਬੀ ਟੇਕਨ ਔਰ ਐਟ ਲੀਸਟ ਅਪਰੂਵਡ ਬਾਈ ਦ ਪੀਪਲ ਦੈਮਸੈਲਵਸ। ਡੈਮੋਕ੍ਰੇਸੀ ਦੇ ਵਿੱਚ ਤਕਰੀਬਨ ਇਹ ਡਿਸੀਜ਼ਨ ਲੋਕਾਂ ਦੇ ਦੁਆਰਾ ਲਏ ਜਾਂਦੇ ਨੇਗੇ। ਇਟ ਇਜ਼ ਇੰਪੋਰਟੈਂਟ ਟੂ ਟੇਕ ਐਡਵਾਈਸ ਫਰੋਮ ਦ ਐਕਸਪਰਟਸ ਔਨ ਮਾਈਨਿੰਗ ਫਰੋਮ ਦ ਇਨਵਾਇਰਮੈਂਟਲਿਸਟਸ ਐਂਡ ਫਰੋਮ ਦ ਇਕੋਨੋਮਿਸਟਸ। ਇਹੋ ਜਿਹੇ ਜੋ ਇਸ਼ੂ ਹੁੰਦੇ ਨੇ ਕਿਸੇ ਪਲਾਂਟੇਸ਼ਨ ਦੇ ਬਾਰੇ ਜਿੱਥੇ ਕੋਈ ਓਬਜੈਕਸ਼ਨ ਰੇਜ਼ ਹੋ ਰਹੀ ਹੁੰਦੀ ਆ ਤਾਂ ਉੱਥੇ ਸਾਨੂੰ ਐਡਵਾਈਸ ਜਿਹੜੀ ਉਹ ਲੈ ਲੈਣੀ ਚਾਹੀਦੀ ਹੈ ਐਕਸਪਰਟਸ ਤੋਂ ਜੋ ਮਾਈਨਿੰਗ ਐਕਸਪਰਟ ਨੇ ਇਨਵਾਇਰਮੈਂਟਲਿਸਟਸ ਨੇ ਜਾਂ ਇਕੋਨੋਮਿਸਟਸ ਨੇ। बट द फाइनल डिसीजन मस्ट बी अ पॉलिटिकल डिसीजन। जो फाइनल डिसीजन हो गया दैट इज़ पॉलिटिकल डिसीजन, दैट इज़ कॉल्ड द पॉलिटिकल डिसीजन टेकन बाय द पीपल्स रिप्रेजेंटेशन हु आर इन टच विद द फीलिंग्स ऑफ द पीपल। ਪੋਲੀਟੀਕਲ ਡਿਸੀਜਨ ਕਿਉਂ ਕਹਾਂਗੇ ਕਿਉਂਕਿ ਉਹ ਲੋਕਾਂ ਦੀ ਰਿਪਰੈਜ਼ੈਂਟੇਟਿਵਸ ਨੇ ਜਿਹੜੇ ਲੋਕਾਂ ਦੁਆਰਾ ਸਿਲੈਕਟ ਕੀਤੇ ਗਏ ਨੇ ਉਹਨਾਂ ਦੇ ਦੁਆਰਾ ਉਹ ਡਿਸੀਜਨ ਲਿਆ ਗਿਆ ਹੈਗਾ ਜਿਹੜੇ ਕਿ ਲੋਕਾਂ ਦੀਆਂ ਫੀਲਿੰਗਸ ਦੀ ਜਿਨ੍ਹਾਂ ਨੂੰ ਅੰਡਰਸਟੈਂਡਿੰਗ ਹੁੰਦੀ ਹੈਗੀ। ਬਿਕੋਜ਼ ਗਵਰਨਮੈਂਟ ਇਜ਼ ਸਿਲੈਕਟਡ ਬਾਈ ਦ ਇਨ ਅ ਡੈਮੋਕ੍ਰੇਸੀ ਗਵਰਨਮੈਂਟ ਇਜ਼ ਸਿਲੈਕਟਡ ਬਾਈ ਦ ਪੀਪਲ, ਦੈਟਸ ਵਾਈ ਦੇ ਆਰ ਦੇਅਰ ਰਿਪਰੈਜ਼ੈਂਟੇਟਿਵਸ। After independence, our country had to make a series of major decisions like this। ਆਫਟਰ ਡਿਪੈਂਡੈਂਸ ਸਾਡੇ ਕੰਟਰੀ ਨੂੰ ਇੱਦਾਂ ਦੇ ਬਹੁਤ ਸਾਰੇ ਡਿਸੀਜਨਸ ਲੈਣੇ ਪਏ ਸੀਗੇ। ਈਚ ਆਫ ਦੀਜ਼ ਡਿਸੀਜਨਸ could not be made independent of other such decisions। all these decisions were bound together by a shared vision or mode of economic development। ਇਹ ਸਾਰੇ ਜਿਹੜੇ ਡਿਸੀਜਨਸ ਨੇਗੇ ਇਹਨਾਂ ਦਾ ਮੋਡ ਸੀ ਜਿਹੜਾ ਜਾਂ ਮਾਡਲ ਸੀ ਇਹਨਾਂ ਦਾ ਉਹ ਇਕਨੋਮਿਕ ਡਿਵੈਲਪ ਆਲਮੋਸਟ everyone agreed that development of India should mean both economic growth and the social and economic justice। ਹਰ ਕੋਈ ਚਾਹੁੰਦਾ ਸੀ ਵੀ ਇਹ ਜਿਹੜੀ ਡਿਵੈਲਪਮੈਂਟ ਹੈ ਇੰਡੀਆ ਦੀ ਤਾਂ ਉਹ ਇਕਨੋਮਿਕ ਅਤੇ ਸੋਸ਼ਲ ਇਹ ਸਭ ਰਿਸਪੈਕਟ 'ਤੇ ਹੋਣੀ ਚਾਹੀਦੀ ਹੈਗੀ। ਇਟ ਵਾਜ਼ ਆਲਸੋ ਐਗਰੀਡ ਦੈਟ ਦਿਸ ਮੈਟਰ ਕੈਨ ਨਾਟ ਬੀ ਲੈਫਟ ਟੂ ਬਿਜ਼ਨਸਮੈਨ ਇੰਡਸਟਰੀਅਲਿਸਟਸ ਐਂਡ ਫਾਰਮਰਸ ਦੈਮਸੈਲਵਸ that the government should play a key role in this। This was disagreement however on the kind of the role that the government must play in ensuring growth and the justice। ਕਿ ਇਹਦੇ ਵਿੱਚ ਜਸਟਿਸ ਹੈ ਜਿਹੜਾ ਉਹ ਵੀ ਹੋਣਾ ਚਾਹੀਦਾ ਇਕੱਲੇ ਬਿਜ਼ਨਸਮੈਨ ਇੰਡਸਟਰੀਅਲਿਸਟ ਫਾਰਮਰ ਦੀ ਇਨਵੋਲਵ ਹੋਣੀ ਚਾਹੀਦੀ ਨਾਲ ਨਾਲ ਗਵਰਨਮੈਂਟ ਜਿਹੜੀ ਉਸ ਨੂੰ ਵੀ ਇੱਕ ਕੀ ਰੋਲ ਹੈ ਜਿਹੜਾ ਉਹ ਪਲੇ ਕਰਨਾ ਚਾਹੀਦਾ ਇਹਦੇ ਵਿੱਚ। ਦੈਨ ਆਵਰ ਨੈਕਸਟ ਪੁਆਇੰਟ ਇਜ਼ ਵੋਟ ਇਜ਼ ਦ ਲੈਫਟ ਐਂਡ ਵੋਟ ਇਜ਼ ਰਾਈਟ। ਇਹ ਲੈਫਟ ਅਤੇ ਰਾਈਟ ਨੇ ਜਿਹੜੇ ਕੀ ਹੁੰਦੇ ਨੇਗੇ ਇਹ ਦੋ ਗਰੁੱਪ ਸੀਗੇ ਲੈਫਟ ਗਰੁੱਪ ਐਂਡ ਦ ਰਾਈਟ ਗਰੁੱਪ। In the politics of most countries, you will always come across references of the to parties or groups which a left and right ideology or learning। ਇਹ ideology or learning ਦੇ base ਤੇ left right group ਬਣੇ ਹੋਏ ਹੁੰਦੇ ਨੇਗੇ। Left often refers to those who are in favor of the poor downtrodden section and support government policies for the benefit of these section। ਲੈਫਟ ਗਰੁੱਪ ਹੁੰਦੇ ਨੇ ਜਿਹੜੇ ਪੂਅਰ ਲੋਕਾਂ ਦਾ ਫੇਵਰ ਕਰਦੇ ਨੇ ਜੋ ਵੀ ਇਹਨਾਂ ਦੱਬੇ ਕੁਚਲੇ ਲੋਕਾਂ ਦੇ ਫੇਵਰ ਦੇ ਵਿੱਚ ਗਵਰਨਮੈਂਟ ਪੋਲਿਸੀਜ਼ ਬਣਾਉਂਦੇ ਨੇ ਉਹਨਾਂ ਦੇ ਬੈਨੀਫਿਟ ਦੇ ਲਈ। ਦੇ ਆਲਵੇਜ਼ ਵੈਲਕਮ ਦੇਅਰ these policies। ਇਹ ਹਮੇਸ਼ਾ ਉਹਨਾਂ ਦੀ ਸਪੋਰਟ ਉਹਨਾਂ ਦਾ ਫੇਵਰ ਹੈ ਜਿਹੜਾ ਉਹ ਕਰਦੇ ਨੇ। The right refers to those who believe that free competition and market economy alone ensure progress and that the government should not necessarily intervene in the economy। ਰਾਈਟਸ ਨੇ ਜਿਹੜੇ ਉਹ ਫਰੀ ਟਰੇਡ ਦੇ ਵਿੱਚ ਫਰੀ ਕੰਪੀਟੀਸ਼ਨ ਦੇ ਵਿੱਚ ਬਿਲੀਵ ਕਰਦੇ ਨੇ ਕਿ ਸਰਕਾਰ ਨੂੰ ਕੋਈ ਵੀ ਕਿਸੇ ਤਰੀਕੇ ਦਾ ਇਨਵੋਲਵਮੈਂਟ ਹੈ ਜਿਹੜੀ ਇਕੋਨਮੀ ਦੇ ਵਿੱਚ ਅਨਨੈਸੈਸਰੀ ਇਨਵੋਲਵਮੈਂਟ ਨਹੀਂ ਦਿਖਾਉਣੀ ਚਾਹੀਦੀ ਲਾਈਕ ਇਹ ਪੂੰਜੀਪਤੀਆਂ ਦਾ ਫੇਵਰ ਕਰਦੇ ਨੇਗੇ। ਬਟ ਜੋ ਲੈਫਟ ਗਰੁੱਪ ਨੇਗੇ ਉਹ ਫੇਵਰ ਕਰਦੇ ਨੇ ਸਾਡੇ ਗਰੀਬ ਲੋਕਾਂ ਦਾ ਪੂਅਰ ਦਾ। ਦੇ ਫੇਵਰ ਇਨ ਦਾ ਪੂਅਰ ਬਟ ਰਾਈਟ ਆਰ ਫੇਵਰ ਇਨ ਦਾ ਫਰੀ ਕੰਪੀਟੀਸ਼ਨ ਐਂਡ in the favor of the capitalists। In the next chapter, in the next part, we will study about the ideas of development.